ਹੈਲੋ ਡੀਅਰ ਸਟੂਡੈਂਟਸ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਤੁਸੀਂ ਜਿਹੜਾ ਡਾਟਾ ਆ ਆਪਣਾ ਉਹ ਇਫ ਯੂ ਹੈਵ ਲਾਰਜ ਫਾਈਲਸ ਸਪੈਸ਼ਲੀ ਕਿ ਜੇ ਉਹ 15 ਜਾਂ 20 MB ਤੋਂ ਵੱਡੀਆਂ ਜਿਹੜੀਆਂ ਫਾਈਲਸ ਆ ਉਹਨੂੰ ਤੁਸੀਂ ਕਿੱਦਾਂ ਆਪਣੇ ਫਰੈਂਡਸ ਜਾਂ ਆਪਣੇ ਕਲੀਗਸ ਦੇ ਨਾਲ ਗੂਗਲ ਡਰਾਈਵ ਦੇ ਥਰੂ ਸ਼ੇਅਰ ਕਰ ਸਕਦੇ ਆ। ਠੀਕ ਆ, ਬਿਕੋਜ਼ ਅੱਜ ਕੱਲ੍ਹ ਲੋਕਡਾਊਨ ਦੇ ਵਿੱਚ ਸੋ ਮੈਨੀ ਪੀਪਲ ਦੇ ਆਰ ਵਰਕਿੰਗ ਫਰੋਮ ਹੋਮ ਅਤੇ ਉਹਨਾਂ ਨੂੰ ਜਿਹੜੀ ਆ ਉਹ ਫਾਈਲ ਸ਼ੇਅਰਿੰਗ ਦੀ ਕਾफ़ੀ ਪ੍ਰੋਬਲਮ ਆ ਰਹੀ ਹੈ। ਸੋ ਲੈਟ ਅਸ ਡਿਸਕਸ ਹਾਊ ਵੀ ਕੈਨ। ਸੋ ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ, ਅਸੀਂ ਜਿਹੜੀ ਆ ਗੂਗਲ ਕਿਸੇ ਵੀ ਬਰਾਊਜ਼ਰ ਦੇ ਉੱਤੋਂ ਫਾਰ ਐਗਜ਼ਾਮਪਲ ਸਫਾਰੀ ਜਾਂ ਕਰੋਮ ਤੋਂ ਤੁਸੀਂ ਗੂਗਲ ਦੀ ਸਾਈਟ ਖੋਲੋ google.com। ਸੋ ਜਦੋਂ ਤੁਸੀਂ ਖੋਲੋਗੇ ਉਸ ਕੇਸ ਦੇ ਵਿੱਚ ਤੁਸੀਂ ਦੇਖੋਗੇ ਕਿ ਫਾਰ ਐਗਜ਼ਾਮਪਲ ਹੈ ਟੌਪ ਰਾਈਟ ਕਾਰਨਰ ਦੇ ਉੱਤੇ ਦੇਅਰ ਆਰ 9 ਡਾਟਸ ਕਿ ਇੱਕ ਕਿਊਬ ਦੀ ਫਾਰਮ ਦੇ ਵਿੱਚ ਹੈ 9 ਡਾਟਸ ਹੈਗੇ ਆ। ਉਸ ਕੇਸ ਦੇ ਵਿੱਚ ਤੁਸੀਂ ਦੇਖੋਗੇ ਕਿ ਗੂਗਲ ਜਿਹੜੀਆਂ ਆ ਉਹ ਕਾफ़ੀ ਸਰਵਿਸ ਜਿਹੜੀ ਆ ਉਹ ਪ੍ਰੋਵਾਈਡ ਕਰਦੀ ਆ। ਫਾਰ ਐਗਜ਼ਾਮਪਲ ਹਾਊ ਯੂ ਕੈਨ ਮੇਕ ਇਹ ਗੂਗਲ ਅਕਾਊਂਟ। ਫਾਰ ਐਗਜ਼ਾਮਪਲ ਤੁਸੀਂ ਕੋਈ ਚੀਜ਼ ਸਰਚ ਕਰਨੀ ਆ ਗੂਗਲ ਦੇ ਸਰਚ ਇੰਜਨ 'ਚ ਜਾ ਕੇ ਕਰ ਸਕਦੇ ਹੋ। ਕੋਈ ਮੈਪ ਜਿਹੜਾ ਆ ਗੂਗਲ ਮੈਪ ਦੇ ਥਰੂ ਤੁਸੀਂ ਕਿਸੇ ਦੀ ਲੋਕੇਸ਼ਨ ਡਿਟੈਕਟ ਕਰਨੀ ਆ ਉਹ ਕਰ ਸਕਦੇ ਹੋ। YouTube ਜਿਹੜਾ ਹੈ ਇੱਕ ਬਿਗੇਸਟ ਵੀਡੀਓ ਪਲੇਟਫਾਰਮ ਜਿਹੜਾ ਹੈਗਾ ਦੈਟ ਇਜ਼ ਆਲਸੋ ਦੀ ਸਰਵਿਸ ਵਿਚ ਇਜ਼ ਪ੍ਰੋਵਾਈਡਡ ਬਾਈ ਗੂਗਲ। ਗੂਗਲ ਦੇ ਪਲੇ ਸਟੋਰ ਤੋਂ ਜਾ ਕੇ ਯੂ ਕੈਨ ਡਾਊਨਲੋਡ ਵੇਰੀਅਸ ਐਪਲੀਕੇਸ਼ਨਸ। ਸੋ ਜੀਮੇਲ ਅਕਾਊਂਟ, ਗੂਗਲ ਮੀਟ ਤੁਸੀਂ ਜਿਹੜੀ ਆ ਕੋਈ ਵੀ ਵੈਬੀਨਾਰ ਕੰਡਕਟ ਕਰਾਉਣਾ ਹੈ ਜਾਂ ਕੋਈ ਔਨਲਾਈਨ ਵਰਕਸ਼ਾਪ ਕੰਡਕਟ ਕਰਾਉਣੀ ਆ ਤੁਸੀਂ ਜਿਹੜੀ ਗੂਗਲ ਮੀਟ ਦੇ ਥਰੂ ਉਹ ਕੰਡਕਟ ਕਰਾ ਸਕਦੇ ਹੋ। ਸੋ ਦਿਸ ਇਜ਼ ਗੂਗਲ ਕੰਟੈਕਟ। ਤੁਸੀਂ ਕੋਈ ਵੀ ਜਿਹੜੇ ਆਪਣੇ ਈਮੇਲ ਦੇ ਵਿੱਚ ਜਿਹੜੇ ਆ ਆਪਣੇ ਕੰਟੈਕਟਸ ਈਮੇਲਸ ਸੇਵ ਕਰਨੀਆਂ ਆ ਤੁਸੀਂ ਉਹ ਪਰਟੀਕੂਲਰ ਅਕਾਊਂਟ ਦੇ ਵਿੱਚ ਸਿੰਕਰੋਨਾਈਜ਼ ਕਰਕੇ ਸੇਵ ਕਰ ਸਕਦੇ ਹੋ। ਐਂਡ ਦਿਸ ਇਜ਼ ਦੀ ਗੂਗਲ ਡਰਾਈਵ ਇੱਕ ਟ੍ਰਾਇੰਗਲ ਸ਼ੇਪ ਦਾ ਜਿਹੜਾ ਹੈਗਾ ਆ। ਸੋ ਗ੍ਰੀਨ ਯੈਲੋ ਅਤੇ ਬਲੂ ਫਾਰਮ ਦੇ ਵਿੱਚ ਹੈ ਉਹ ਦੈਟ ਇਜ਼ ਦੀ ਗੂਗਲ ਡਰਾਈਵ ਜਿਹੜੀ ਗੂਗਲ ਸਾਨੂੰ ਹਰ ਇੱਕ ਜਿਹੜਾ ਆਪਣਾ ਉਹਦਾ ਜੀਮੇਲ ਅਕਾਊਂਟ ਦਾ ਯੂਜ਼ਰ ਆ ਉਹਨੂੰ 15 GB ਤੱਕ ਦਾ ਜਿਹੜਾ ਡਾਟਾ ਆ ਉਹਨੂੰ ਉਹ ਫ੍ਰੀ ਜਿਹੜਾ ਸਟੋਰ ਕਰਨ ਦੇ ਲਈ ਉਹ ਇੱਕ ਫ੍ਰੀ ਕਲਾਊਡ ਸਰਵਿਸ ਪ੍ਰੋਵਾਈਡ ਕਰਦੀ ਆ ਕਿ ਤੁਸੀਂ ਜਿਹੜਾ ਆਪਣਾ ਜਿਹੜਾ ਇੰਪੋਰਟੈਂਟ ਡਾਟਾ ਆ ਤੁਸੀਂ ਆਪਣੇ ਅਕਾਊਂਟ ਦੇ ਵਿੱਚ ਸੇਵ ਕਰ ਸਕਦੇ ਹੋ। ਸੋ ਹੋਰ ਵੀ ਬਹੁਤ ਸਾਰੀਆਂ ਗੂਗਲ ਦੀਆਂ ਸਰਵਿਸ ਆ, ਆਈ ਵਿਲ ਨਾਟ ਗੋ ਇਨ ਡਿਟੇਲ। ਸੋ ਗੂਗਲ ਡਰਾਈਵ ਦੇ ਉੱਤੇ ਜਦੋਂ ਆਪਾਂ ਕਲਿੱਕ ਕਰਦੇ ਹਾਂ ਸੋ ਉਸ ਕੇਸ ਦੇ ਵਿੱਚ ਤੁਸੀਂ ਦੇਖੋਗੇ ਕਿ ਅਕਾਊਂਟ ਜਿਹੜਾ ਹੈ ਜੀਮੇਲ ਤੁਸੀਂ ਜੇ ਤੇ ਬਣਾਈ ਹੋਈ ਆ ਫਿਰ ਤੇ ਤੁਸੀਂ ਉਹਨੂੰ ਸਿੰਕਰੋਨਾਈਜ਼ ਕਰ ਸਕਦੇ ਆ। ਅਦਰਵਾਈਜ਼ ਯੂ ਹੈਵ ਟੂ ਮੇਕ ਏ ਜੀਮੇਲ ਅਕਾਊਂਟ। ਤੁਹਾਨੂੰ ਇੱਕ ਜੀਮੇਲ ਦਾ ਅਕਾਊਂਟ ਬਣਾਉਣਾ ਪਏਗਾ। ਫਾਰ ਐਗਜ਼ਾਮਪਲ ਆਈ ਐਮ ਏ ਹਿਊਜ ਫੈਨ ਆਫ ਗੂਗਲ ਅਤੇ ਮੈਂ ਜਿਹੜੇ ਆ ਕਾफ़ੀ ਜੀਮੇਲ ਅਕਾਊਂਟ ਆਪਣੇ ਪਰਸਨਲ ਡਾਟੇ ਨੂੰ ਸੇਵ ਕਰਨ ਦੇ ਲਈ ਬਣਾਏ ਹੋਏ ਆ। ਸੋ ਲੈਟ ਅਸ ਆਪਾਂ ਜਿਹੜਾ ਜੀਮੇਲ ਅਕਾਊਂਟ ਜਿਹੜਾ ਆ ਆਪਣੇ YouTube ਚੈਨਲ ਦਾ ਉਹ ਖੋਲ੍ਹਦੇ ਹਾਂ। ਸੋ ਇਸ ਕੇਸ ਦੇ ਵਿੱਚ ਮੈਂ ਜਿਹੜਾ ਆਪਣਾ ਜੀਮੇਲ ਦਾ ਅਕਾਊਂਟ ਆ ਉਹ ਆਪਣੀ ਡਰਾਈਵ ਦੇ ਵਿੱਚ ਖੋਲ੍ਹ ਰਿਹਾ ਆ। ਸੋ ਤੁਸੀਂ ਦੇਖੋਗੇ ਕਿ ਜਿਹੜੀ ਮੇਰੀ ਗੂਗਲ ਡਰਾਈਵ ਆ ਉਹਦੇ ਵਿੱਚ ਉਹ ਸਾਰਾ ਡਾਟਾ ਸ਼ੋਅ ਕਰਨ ਲੱਗ ਪਏਗਾ ਜੋ ਮੈਂ ਉਸ ਜੀਮੇਲ ਡਰਾਈਵ ਦੇ ਵਿੱਚ ਸ਼ੋਅ ਕੀਤਾ ਹੋਇਆ ਹੈ ਜਾਂ ਸੇਵ ਕੀਤਾ ਹੋਇਆ ਹੈ। ਠੀਕ ਹੈ ਨਾ। ਸੋ ਇਸ ਕੇਸ ਦੇ ਵਿੱਚ ਹੁਣ ਆਪਾਂ ਕੋਈ ਵੀ ਜਿਹੜੀ ਨਵੀਂ ਫਾਈਲ ਆ ਜਾਂ ਕੋਈ ਨਵਾਂ ਫੋਲਡਰ ਆ ਉਹ ਕਿਸ ਤਰ੍ਹਾਂ ਸੇਵ ਕਰ ਸਕਦੇ ਆ ਗੂਗਲ ਡਰਾਈਵ ਦੇ ਵਿੱਚ। ਤੁਸੀਂ ਲੈਫਟ ਹੈਂਡ ਸਾਈਡ ਦੇ ਉੱਤੇ ਤੁਸੀਂ ਦੇਖੋਗੇ ਦੇਰ ਇਜ਼ ਏ ਆਪਸ਼ਨ ਨਿਊ ਦੀ ਆਪਸ਼ਨ। ਜਦੋਂ ਮੈਂ ਉੱਤੇ ਕਲਿੱਕ ਕਰਦਾ ਹਾਂ ਸੋ ਉਸ ਕੇਸ ਦੇ ਵਿੱਚ ਉਹ ਪੁੱਛਦਾ ਹੈ ਯੂ ਕੈਨ ਮੇਕ ਏ ਨਿਊ ਫੋਲਡਰ। ਤੁਸੀਂ ਇੱਥੇ ਨਿਊ ਫੋਲਡਰ ਵੀ ਬਣਾ ਸਕਦੇ ਹਾਂ। ਫਾਰ ਐਗਜ਼ਾਮਪਲ ਜੇ ਤੇ ਮੈਂ ਕੋਈ ਫਾਈਲ ਇੱਕ ਸਿੰਗਲ ਫਾਈਲ ਅਪਲੋਡ ਕਰਨੀ ਆ ਫਿਰ ਮੈਂ ਫਾਈਲ ਅਪਲੋਡ ਦੇ ਉੱਤੇ ਕਲਿੱਕ ਕਰਾਂਗਾ। ਜੇ ਮੈਂ ਆਪਣੇ ਡੈਸਕਟੋਪ ਜਾਂ ਆਪਣੇ ਕੋਈ ਵੀ ਮੋਬਾਈਲ ਦੇ ਵਿੱਚੋਂ ਫੋਲਡਰ ਪੂਰਾ ਦਾ ਪੂਰਾ ਜਿਹੜਾ ਆ ਮੈਂ ਆਪਣੇ ਗੂਗਲ ਡਰਾਈਵ ਦੇ ਵਿੱਚ ਸਟੋਰ ਕਰਨਾ ਹੈ ਅਤੇ ਮੈਂ ਫੋਲਡਰ ਅਪਲੋਡ ਦੇ ਉੱਤੇ ਕਲਿੱਕ ਕਰਾਂਗਾ। ਸੋ ਦੂਸਰੀ ਗੱਲ ਇਹ ਹੈ ਕਿ ਜਦੋਂ ਮੈਂ ਫਾਈਲ ਅਪਲੋਡ ਦੇ ਉੱਤੇ ਕਲਿੱਕ ਕਰਦਾ ਹਾਂ ਇਟ ਆਸਕ ਫਾਰ ਦੀ ਫਾਈਲ ਲੋਕੇਸ਼ਨ ਕਿ ਉਹ ਲੋਕੇਸ਼ਨ ਪੁੱਛਦਾ ਹੈ ਕਿ ਕਿਹੜੀ ਫਾਈਲ ਤੁਸੀਂ ਜਿਹੜੀ ਆ ਸੇਵ ਕਰਨੀ ਚਾਹੁੰਦੇ ਆ। ਫਾਰ ਐਗਜ਼ਾਮਪਲ ਮੈਂ ਇੱਕ ਟੈਸਟ ਫਾਈਲ ਜਿਹੜੀ ਆ ਉਹ ਬਣਾਈ ਆ ਉਹਨੂੰ ਮੈਂ ਤੁਹਾਨੂੰ ਦੱਸਾਂਗਾ ਕਿ ਕਿਸ ਤਰ੍ਹਾਂ ਆਪਾਂ ਸੇਵ ਕਰ ਸਕਦੇ ਹਾਂ ਅਤੇ ਕਿੱਦਾਂ ਸ਼ੇਅਰ ਕਰ ਸਕਦੇ ਹਾਂ ਅੱਗੇ। ਸੋ ਜਦੋਂ ਮੈਂ ਫਾਈਲ ਨੂੰ ਕਲਿੱਕ ਕੀਤਾ ਤੁਸੀਂ ਦੇਖੋਗੇ ਕਿ ਇੱਥੇ ਆਪਸ਼ਨ ਆ ਰਹੀ ਆ ਅਪਲੋਡਿੰਗ ਫਾਈਲ ਐਂਡ ਹੇਅਰ ਇਟ ਇਜ਼ ਸ਼ੋਇੰਗ ਅਪਲੋਡ ਕੰਪਲੀਟ। ਹੁਣ ਜਿਹੜੀ ਮੇਰੇ ਕੰਪਿਊਟਰ ਦੇ ਵਿੱਚ ਜਿਹੜੀ ਫਾਈਲ ਸੀ ਉਹ ਮੇਰੇ ਗੂਗਲ ਡਰਾਈਵ ਦੇ ਅਕਾਊਂਟ ਦੇ ਵਿੱਚ ਸੇਵ ਹੋ ਚੁੱਕੀ ਆ। ਠੀਕ ਹੈ ਨਾ। ਸੋ ਐਟ ਦੀ ਮੂਮੈਂਟ ਇਹ ਜਿਹੜੀ ਫਾਈਲ ਆ ਇਹਨੂੰ ਮੈਂ ਇਕੱਲਾ ਅਸੈਸ ਕਰ ਸਕਦਾ ਹਾਂ। ਫਾਰ ਐਗਜ਼ਾਮਪਲ ਜੇ ਤੁਸੀਂ ਇਸ ਫਾਈਲ ਨੂੰ ਅੱਗੇ ਕਿਤੇ ਸ਼ੇਅਰ ਕਰਨਾ ਚਾਹੁੰਦੇ ਹੋ ਸੋ ਉਹ ਤੁਸੀਂ ਅੱਗੇ ਕਿੱਦਾਂ ਸ਼ੇਅਰ ਕਰ ਸਕਦੇ ਹੋ। ਸੋ ਜਦੋਂ ਮੈਂ ਇਹਦੇ ਉੱਤੇ ਕਲਿੱਕ ਕਰਦਾ ਹਾਂ ਸੋ ਤੁਸੀਂ ਦੇਖੋਗੇ ਕਿ ਉੱਪਰ ਕੁਝ ਆਪਸ਼ਨਸ ਆ ਜਾਂਦੀਆਂ। ਫਾਰ ਐਗਜ਼ਾਮਪਲ ਦਿਸ ਇਜ਼ ਦੀ ਆਪਸ਼ਨ ਦੈਟ ਇਜ਼ ਗੈਟ ਸ਼ੇਅਰੇਬਲ ਲਿੰਕ। ਸੋ ਦਿਸ ਇਜ਼ ਦੀ ਆਪਸ਼ਨ ਕਿ ਤੁਸੀਂ ਜਿਹੜਾ ਇਹ ਡਾਕੂਮੈਂਟ ਆ ਕਿਸੇ ਸਿੰਗਲ ਪਰਸਨ ਨੂੰ ਜੇ ਸ਼ੇਅਰ ਕਰਨਾ ਹੈ ਸੋ ਦਿਸ ਇਜ਼ ਦੀ ਪ੍ਰੀਵਿਊ ਆਪਸ਼ਨ ਕਿ ਉਹ ਤੁਸੀਂ ਫਾਈਲ ਕਿੱਦਾਂ ਦੀ ਦਿਖਦੀ ਆ। ਹੁਣ ਜਦੋਂ ਮੈਂ ਗੈਟ ਸ਼ੇਅਰੇਬਲ ਲਿੰਕ ਦੇ ਉੱਤੇ ਕਲਿੱਕ ਕਰਦਾ ਹਾਂ ਸੋ ਉਸ ਕੇਸ ਦੇ ਵਿੱਚ ਇਟ ਇਜ਼ ਆਸਕ ਇਹ ਦੇਖੋ ਇੱਕ ਮੈਸੇਜ ਸ਼ੋਅ ਕਰ ਰਿਹਾ ਹੈ। ਉਹ ਸ਼ੋਅ ਕੀ ਕਰ ਰਿਹਾ ਹੈ ਦਿਸ ਇਜ਼ ਰਿਸਟ੍ਰਿਕਟਡ ਕਿ ਇਹ ਜਿਹੜੀ ਰਿਸਟ੍ਰਿਕਟਡ ਓਨਲੀ ਪੀਪਲ
ਜਿਹੜੇ ਆ ਜਿਹਦਾ ਇਹ ਅਕਾਊਂਟ ਹੈਗਾ ਉਹੀ ਦੇਖ ਸਕਦੇ ਆ। ਹੁਣ ਜਦੋਂ ਮੈਂ ਰੈਸਟ੍ਰਿਕਸ਼ਨ ਦੇ ਉੱਤੇ ਕਲਿੱਕ ਕਰਾਂਗਾ ਤੇ ਆਈ ਸੇ ਐਨੀਵਨ ਵਿਦ ਦਿਸ ਲਿੰਕ, ਸੋ ਇੱਕ ਲਿੰਕ ਜਨਰੇਟ ਹੋ ਜਾਂਦਾ ਹੈ, ਠੀਕ ਹੈ ਨਾ। ਸੋ ਉਹ ਜਿਹੜਾ ਲਿੰਕ ਆ ਮੈਂ ਕਾਪੀ ਇੱਥੋਂ ਕਰਕੇ ਜਿੱਥੇ ਵੀ ਮੈਂ ਪੇਸਟ ਕਰਾਂਗਾ, ਜਿਹਨੂੰ ਮੈਂ ਲਿੰਕ ਸ਼ੇਅਰ ਕਰਾਂਗਾ, ਉਹ ਜਿਹੜਾ ਇਸ ਫਾਈਲ ਨੂੰ ਅਸੈਸ ਕਰ ਸਕਦਾ ਹੈ। ਦੂਸਰੀ ਗੱਲ, ਜੇ ਤੁਸੀਂ ਇੱਕ ਈਮੇਲ ਦੇ ਵਿੱਚ ਭੇਜਣੀ ਆ ਜਾਂ ਕਿਸੇ ਯਾਹੂ ਵਾਲੇ ਅਕਾਊਂਟ ਦੇ ਵਿੱਚ ਭੇਜਣੀ ਆ, ਫਾਰ ਐਗਜ਼ਾਮਪਲ ਜੇ ਮੈਂ ਇਹ ਵਾਲੀ ਫਾਈਲ ਹੁਣ ਆਪਣੇ ਦੂਸਰੇ ਕਿਸੇ ਜੀਮੇਲ ਅਕਾਊਂਟ ਦੇ ਵਿੱਚ ਭੇਜਣੀ ਚਾਹੁੰਦਾ ਆ, ਸੋ ਉੱਥੇ ਮੈਂ ਜੀਮੇਲ ਦਾ ਅਕਾਊਂਟ ਭਰਤਾ ਔਰ ਇੱਥੇ ਮੈਸੇਜ ਆਏਗਾ, ਤੁਸੀਂ ਜਿਹੜਾ ਮੈਸੇਜ ਟਾਈਪ ਕਰਨਾ ਆ, ਠੀਕ ਹੈ ਨਾ। ਮੈਂ ਮੈਸੇਜ ਟਾਈਪ ਕਰਤਾ ਤੇ ਮੈਂ ਇੱਥੇ ਜਦੋਂ ਸੈਂਡ ਦੇ ਉੱਤੇ ਕਲਿੱਕ ਕਰਦਾ ਆ ਤੇ ਉਹ ਜਿਹੜੀ ਫਾਈਲ ਆ ਉਸ ਪਰਟੀਕੂਲਰ ਅਕਾਊਂਟ ਦੇ ਵਿੱਚ ਸੈਂਡ ਹੋ ਜਾਏਗੀ ਜਾਂ ਉਹਨੂੰ ਸ਼ੇਅਰ ਹੋ ਜਾਏਗੀ ਤੇ ਉਹ ਡਾਇਰੈਕਟਲੀ ਜਿਹੜੇ ਆ ਉਹ ਸੇਵ ਕਰ ਸਕਦਾ ਹੈ। ਹੁਣ ਮੈਂ ਤੁਹਾਨੂੰ ਉਹ ਫਾਈਲ ਵੀ ਖੋਲ ਕੇ ਦਿਖਾਵਾਂਗਾ। ਦੂਸਰੀ ਗੱਲ ਇਹ ਆ ਕਿ ਤੁਸੀਂ ਸਿੱਧਾ ਦਾ ਸਿੱਧਾ ਫਾਰ ਐਗਜ਼ਾਮਪਲ ਜਿਹੜਾ ਇਹ ਲਿੰਕ ਆ, ਇਹ ਲਿੰਕ ਨੂੰ ਕਾਪੀ ਕਰਕੇ ਤੁਸੀਂ ਕਿਤੇ ਵੀ ਪੇਸਟ ਕਰੋਗੇ। ਫਾਰ ਐਗਜ਼ਾਮਪਲ ਮੈਂ ਕਿਸੇ WhatsApp ਦੇ ਉੱਤੇ ਉਹ ਲਿੰਕ ਨੂੰ ਸ਼ੇਅਰ ਕਰਨਾ ਆ ਤੇ ਮੈਂ ਉੱਥੇ ਪੇਸਟ ਕਰਦਾ ਆ ਤੇ ਉਹ ਜਿਹੜਾ ਲਿੰਕ ਆ ਉਹ ਉੱਥੇ ਚਲਾ ਜਾਏਗਾ। ਹੁਣ ਦੂਸਰਾ ਬੰਦਾ ਜਦੋਂ ਇਹਨੂੰ ਖੋਲ੍ਹਦਾ ਆ, ਉਹ ਡਾਇਰੈਕਟਲੀ ਜਦੋਂ ਉਸ ਲਿੰਕ ਦੇ ਉੱਤੇ ਕਲਿੱਕ ਕਰਦਾ ਆ ਤੇ ਉਹ ਫਾਈਲ ਜਿਹੜੀ ਆ ਉਹ ਸਿੱਧੀ ਸਿੱਧੀ ਉਸ ਬੰਦੇ ਨੂੰ ਜਿਹੜੀ ਆ ਉਹ ਅਸੈਸ ਹੋ ਜਾਂਦੀ ਆ, ਉਹਨੂੰ ਡਾਊਨਲੋਡ ਵੀ ਕਰ ਸਕਦਾ ਹੈ, ਠੀਕ ਹੈ ਨਾ, ਔਰ ਉਹਨੂੰ ਦੁਬਾਰਾ ਰੀਯੂਜ਼ ਵੀ ਕਰ ਸਕਦਾ ਹੈ। ਸੋ ਦਿਸ ਇਜ਼। ਔਰ ਦੂਸਰੀ, ਹੁਣ ਜਿਵੇਂ ਆਪਾਂ ਜੀਮੇਲ ਦੇ ਵਿੱਚ ਜਿਹੜੀ ਆ ਉਹ ਫਾਈਲ ਸੈਂਡ ਕੀਤੀ ਆ, ਹੁਣ ਮੈਂ ਚੈੱਕ ਕਰਕੇ ਦੇਖ ਲੈਣਾ ਕਿ ਉਹ ਮੇਰੇ ਜੀਮੇਲ ਅਕਾਊਂਟ ਜਿਹਨੂੰ ਮੈਂ ਫਾਈਲ ਸ਼ੇਅਰ ਕੀਤੀ ਆ ਉੱਥੇ ਆ ਗਈ ਆ। ਸੋ ਲੈਟ ਅਸ ਚੈੱਕ ਇਟ। ਉਹਦੇ ਲਈ ਮੈਨੂੰ ਆਪਣਾ ਦੂਸਰਾ ਅਕਾਊਂਟ ਜਿਹੜਾ ਜਿਹਦੇ 'ਚ ਮੈਂ ਉਹ ਫਾਈਲ ਭੇਜੀ ਆ ਉਹ ਮੈਂ ਖੋਲ ਕੇ ਦੇਖਦਾ ਹਾਂ। So it's opening. ਸੋ ਉਹ ਦੇਖੋ, ਤੁਸੀਂ ਦੇਖੋਗੇ ਕਿ ਜਿਵੇਂ ਫਾਰ ਐਗਜ਼ਾਮਪਲ ਆਪਾਂ YouTube ਚੈਨਲ ਦੇ ਜਿਹੜੇ ਜੀਮੇਲ ਅਕਾਊਂਟ ਤੋਂ ਮੈਂ ਭੇਜੀ ਸੀ ਫਾਈਲ, ਸੋ ਇਸ ਤਰ੍ਹਾਂ ਜਿਹੜਾ ਉਹ ਮੈਸੇਜ ਆ ਜਾਏਗਾ। ਸੋ ਜਦੋਂ ਪਰਸਨ ਇਸ ਉੱਤੇ ਕਲਿੱਕ ਕਰੇਗਾ ਤੇ ਉਹ ਜਿਹੜੀ ਫਾਈਲ ਆ ਉਹ ਐਜ਼ ਇਟ ਇਜ਼ ਜਿਹੜੀ ਆ ਉਹਨੂੰ ਅਸੈਸਿਬਲ ਮੋਡ ਦੇ ਵਿੱਚ ਖੁੱਲ੍ਹ ਜਾਏਗੀ। ਸੋ ਦੀ ਸੇਮ ਵੇ ਜਿਸ ਤਰ੍ਹਾਂ ਉਹ ਤੁਸੀਂ ਲਿੰਕ ਨੂੰ ਕਾਪੀ ਕਰਕੇ ਭੇਜਿਆ, ਇਸੇ ਤਰ੍ਹਾਂ ਤੁਸੀਂ ਕਿਸੇ ਨੂੰ ਡਾਇਰੈਕਟਲੀ ਆਪਣੇ ਗੂਗਲ ਡਰਾਈਵ ਤੋਂ ਈਮੇਲ ਵੀ ਕਰ ਸਕਦੇ ਆ। ਸੋ ਆਈ ਥਿੰਕ ਕਿ ਇਹਦੇ ਵਿੱਚ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਦੂਸਰੀ ਗੱਲ, ਇਹਦੇ ਵਿੱਚ ਗੂਗਲ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਆਪਸ਼ਨ ਗੂਗਲ ਡਰਾਈਵ ਤੋਂ ਤੁਸੀਂ ਕਰ ਸਕਦੇ ਆ। ਫਾਰ ਐਗਜ਼ਾਮਪਲ ਗੂਗਲ ਡੌਕਸ, ਤੁਸੀਂ ਜਿਵੇਂ ਫਾਰ ਐਗਜ਼ਾਮਪਲ ਕੋਈ ਵੈਬੀਨਾਰ ਕੰਡਕਟ ਕਰਾਉਣਾ ਆ ਤਾਂ ਤੁਸੀਂ ਔਨਲਾਈਨ ਗੂਗਲ ਸ਼ੀਟ ਦੇ ਥਰੂ ਜਾਂ ਗੂਗਲ ਡਾਕੂਮੈਂਟ ਦੇ ਥਰੂ ਕੋਈ ਵੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਕਰ ਸਕਦੇ ਆ ਤੇ ਉਹ ਤੁਹਾਨੂੰ ਕਿੰਨੇ ਕੈਂਡੀਡੇਟ ਜਿਹੜੇ ਆ ਉਸ ਤੁਹਾਡੇ ਵੈਬੀਨਾਰ ਦੇ ਵਿੱਚ ਰਜਿਸਟਰ ਕਰਦੇ ਆ। ਸੋ ਇਹਦੇ ਬਾਰੇ ਆਪਾਂ ਅਗਲੇ ਲੈਕਚਰ ਦੇ ਵਿੱਚ ਗੱਲ ਕਰਾਂਗੇ। ਸੋ ਆਈ ਹੋਪ ਕਿ ਤੁਹਾਨੂੰ ਹੁਣ ਫਾਈਲ ਅਪਲੋਡਿੰਗ ਦੇ ਵਿੱਚ ਜਿਹੜੀ ਗੂਗਲ ਕਾਫੀ ਵਧੀਆ ਸਰਵਿਸ ਪ੍ਰੋਵਾਈਡ ਕਰ ਰਿਹਾ। ਫਾਰ ਐਗਜ਼ਾਮਪਲ ਤੁਸੀਂ ਇਹ ਚੀਜ਼ ਦੇ ਉੱਤੇ ਦੇਖ ਰਹੇ ਹੋ ਕਿ ਜਿਹੜਾ ਮੇਰੇ ਕੋਲ 15 GB ਜਿਹੜਾ ਡਾਟਾ ਦਿੱਤਾ ਹੈ ਗੂਗਲ ਨੇ ਮੈਨੂੰ ਸਟੋਰ ਕਰਨ ਲਈ, ਮੇਰਾ ਇੰਨਾ ਫਿਲ ਹੋ ਗਿਆ ਹੈ, ਠੀਕ ਹੈ ਨਾ। ਸੋ 15 GB ਇਜ਼ ਅ ਹਿਊਜ ਸਪੇਸ। ਸੋ ਤੁਸੀਂ ਜਿਹੜੀਆਂ ਆਪਣੀਆਂ ਬਹੁਤ ਸਾਰੀਆਂ ਇੰਪੋਰਟੈਂਟ ਫਾਈਲ ਜਿਹੜੀਆਂ ਗੂਗਲ ਡਰਾਈਵ 'ਚ ਸੇਵ ਕਰ ਸਕਦੇ ਆ। ਸੋ ਤੁਸੀਂ ਇਸ ਫੈਸਿਲਿਟੀ ਨੂੰ ਮੈਕਸੀਮਮ ਜਿਹੜਾ ਇਹਦਾ ਬੈਨੀਫਿਟ ਲਓ। ਥੈਂਕ ਯੂ ਵੈਰੀ ਮੱਚ।